ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਰਤਾਰਪੁਰ 'ਚ ਜੰਗੇ ਆਜ਼ਾਦੀ ਯਾਦਗਾਰ ਦੇ ਦੂਜੇ ਫੇਜ਼ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਕੈਬਨਿਟ ਮੰਤਰੀਆਂ ਸਮੇਤ ਕਈ ਸੰਸਦ ਮੈਂਬਰ ਵੀ ਮੌਜੂਦ ਸਨ। ਇਸ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਸਮਾਰਕ ਸੂਬੇ 'ਚ ਸੈਲਾਨੀ ਖੇਤਰ ਨੂੰ ਇੱਕ ਵੱਡਾ ਹੁਲਾਰਾ ਦੇਵੇਗਾ ਤੇ ਵਿਸ਼ਵ ਟੂਰਿਸਟ ਦੇ ਨਕਸ਼ੇ ਤੇ ਕਰਤਾਰਪੁਰ ਦਾ ਨਾਮ ਆਵੇਗਾ। ਇਸ ਦੇ ਨਾਲ ਹੀ ਕੈਪਟਨ ਅਮਰਿੰਦਰ ਸਿੰਘ ਨੇ ਸ਼ਹੀਦਾਂ ਨੂੰ ਕੋਟੀ ਕੋਟੀ ਪ੍ਰਣਾਮ ਵੀ ਕੀਤਾ। ਇਹ ਗੱਲਾਂ ਬਹੁਤ ਜ਼ਰੂਰੀ ਹੈ ਕਿਉਂਕਿ ਮੈਂ ਤੁਹਾਨੂੰ ਦੱਸ ਦਿੰਦਾ, ਜਦੋਂ ਤਾਈਂ ਆਪਾਂ ਆਪਣੇ ਪਿਛੋਕੜ ਵੱਲ ਨਹੀਂ ਝਾਕ ਸਕਦੇ ਆਪਾਂ ਅੱਗੇ ਨਹੀਂ ਵੱਧ ਸਕਦੇ। ਅੱਗੇ ਅਗਰ ਆਪਾਂ ਨੇ ਵੱਧਣਾ ਤਾਂ ਉਹ ਜਿਹੜਾ ਸਾਡਾ ਇੱਥੇ ਲੋਕਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਜੋ ਕੁਛ ਔਖੀ ਘੜੀ ਦੇ ਵਿੱਚੋਂ ਲੰਘੇ ਨੇ, ਉਹ ਗੱਲਾਂ ਸਾਹਮਣੇ ਜਦ ਉਹਨਾਂ ਦੇ ਆਉਣਗੀਆਂ ਤਾਂ ਹੀ ਉਹ ਆਪਣੇ ਜੋਸ਼ ਨਾਲ ਅੱਗੇ ਵਧਣਗੇ ਕਿ ਨਹੀਂ। ਜੋ ਲੋਕਾਂ ਨੇ ਆਪਣੀ ਕੁਰਬਾਨੀਆਂ ਦਿੱਤੀਆਂ ਨੇ ਇਸ ਦੇਸ਼ ਵਾਸਤੇ, ਉਹ ਕੁਰਬਾਨੀਆਂ ਨੂੰ ਐਂ ਨਹੀਂ ਰਹਿਣ ਦੇਣੀ। ਅਸੀਂ ਆਪਣੇ ਉਹਨਾਂ ਨੇ ਕਿਉਂ ਚਾਹੁੰਦੇ ਸੀ, ਉਹ ਕੀ ਚਾਹੁੰਦੇ ਸੀ? ਆਜ਼ਾਦੀ ਚਾਹੁੰਦੇ ਸੀ, ਚਾਹੁੰਦੇ ਸੀ ਕਿ ਖੁਦ ਮੁਖਤਿਆਰੀ ਹੋਵੇ ਸਾਡੀ, ਕਿ ਅਸੀਂ ਆਪ ਆਪਣੇ ਦੇਸ਼ 'ਤੇ ਆਪਣੇ ਰਾਜ ਕਰੀਏ, ਅੰਗਰੇਜ਼ਾਂ ਨੂੰ ਆਪਾਂ ਬਾਹਰ ਕੱਢੀਏ। ਉਧਰ ਦੂਜੇ ਪਾਸੇ ਸਥਾਨਕ ਸਰਕਾਰਾਂ ਬਾਰੇ ਮੰਤਰੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਹੀ ਅੰਦਾਜ਼ ਦੇ ਵਿੱਚ ਜੰਗੇ ਆਜ਼ਾਦੀ ਤੇ ਕੈਪਟਨ ਦੀ ਖੁੱਲ੍ਹ ਕੇ ਤਾਰੀਫ ਕੀਤੀ। ਮੈਂ ਧੰਨਵਾਦੀ ਹਾਂ ਔਰ ਤੁਹਾਡੇ ਲਈ ਮੈਂ ਉਹੀ ਕਹਿਣਾ ਚਾਹੁੰਦਾ ਜੋ ਮੈਂ ਕੈਪਟਨ ਸਾਹਿਬ ਦੇ ਲਈ ਵਿਧਾਨ ਸਭਾ ਦੇ ਵਿੱਚ ਕਿਹਾ ਸੀ। ਹੈ ਸਮੇਂ ਨਦੀ ਕੀ ਬਾੜ ਕੇ ਅਕਸਰ ਸਭ ਬਹਿ ਜਾਇਆ ਕਰਤੇ ਹੈ, ਹੈ ਸਮੇਂ ਬੜਾ ਤੂਫਾਨ ਪ੍ਰਬਲ ਪਰਵਤ ਵੀ ਝੁਕ ਜਾਇਆ ਕਰਤੇ ਹੈ, ਅਕਸਰ ਦੁਨੀਆ ਕੇ ਲੋਕ ਸਮੇਂ ਮੇਂ ਚੱਕਰ ਖਾਇਆ ਕਰਤੇ ਹੈ, ਪਰ ਕੁਛ ਕੈਪਟਨ ਸਾਹਿਬ ਔਰ ਹਮਦਰ ਸਾਹਿਬ ਜੈਸੇ ਹੋਤੇ ਹੈ ਜੋ ਇਤਿਹਾਸ ਬਣਾਇਆ ਕਰਤੇ ਹੈ, ਜੋ ਇਤਿਹਾਸ ਬਣਾਇਆ ਕਰਤੇ। ਇਹ ਉਹ ਇਤਿਹਾਸ ਹੈ, ਇਹ ਉਹ ਗੌਰਵਮਈ ਇਤਿਹਾਸ ਹੈ ਜਿਹੜਾ ਪੀੜ੍ਹੀ ਦਰ ਪੀੜ੍ਹੀ ਪ੍ਰੇਰਣਾ ਦਾ ਸਰੋਤ ਬਣੂ। ਹਮਦਰਦ ਸਾਹਿਬ, ਇਹ ਕੋਈ ਬਿਲਡਿੰਗ ਨਹੀਂ ਮੇਡ ਵਿਦ ਸੀਮੈਂਟ ਐਂਡ ਮੋਟਰ, ਇਹ ਜੰਗੇ ਆਜ਼ਾਦੀ ਇੱਕ ਵਿਚਾਰਧਾਰਾ ਹੈ, ਇਹ ਉਹ ਵਿਚਾਰਧਾਰਾ ਹੈ ਜਿਹੜੀ ਸਰਵੋੱਚ ਹੈ, ਅਦਮ ਕਿਸਮ ਦੀ ਵਿਚਾਰਧਾਰਾ, ਰੋਟੀ ਕੱਪੜੇ ਮਕਾਨ ਦੇ ਨਾਲ ਜੁੜੀ ਹੈ। ਮੱਧਮ ਕਿਸਮ ਦੀ ਵਿਚਾਰਧਾਰਾ, ਮੇਰਾ ਕੀ ਸਾਡਾ ਕੀ ਨਾਲ ਜੁੜੀ ਹੈ, ਆਪਣੇ ਘਰ ਭਰਨ ਨਾਲ ਜੁੜੀ ਹੈ। ਲੇਕਿਨ ਸਰਵੋੱਚ ਵਿਚਾਰਧਾਰਾ ਉਹ ਹੈ ਜਿਹਨੇ ਸ਼ਹੀਦ ਆਜ਼ਮ ਭਗਤ ਸਿੰਘ ਬਣਾਇਆ, ਜਿਹਨੇ ਕਰਤਾਰ ਸਿੰਘ ਸਰਾਭਾ ਬਣਾਇਆ, ਜਿਹਨੇ ਰਾਜਗੁਰੂ ਸੁਖਦੇਵ, ਮਦਨ ਮੋਹਨ ਮਾਲਵੀਆ, ਰਾਮ ਪ੍ਰਸਾਦ ਬਿਸਮਿਲ ਵਰਗੇ ਲੋਕ ਬਣਾਏ। ਇਸ ਦੇ ਨਾਲ ਹੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਦਾ ਕਹਿਣਾ ਹੈ ਕਿ ਆਜ਼ਾਦੀ ਤਾਂ ਪੰਜਾਬੀਆਂ ਦੇ ਖੂਨ ਵਿੱਚ ਵਸੀ ਹੋਈ ਹੈ, ਇਸ ਨੂੰ ਕੋਈ ਵੀ ਮਿਟਾ ਨਹੀਂ ਸਕਦਾ, ਕਿਉਂਕਿ ਇਹ ਜਿਹੜੇ ਸ਼ਹੀਦ ਹੈ ਇਹ ਕਿਸੇ ਇੱਕ ਪਾਰਟੀ ਦੇ ਇੱਕ ਕੌਮ ਦੇ ਮੁਹਤਾਜ ਨਹੀਂ, ਆ ਸਾਰੇ ਦੇਸ਼ ਦੇ ਸ਼ਹੀਦ ਹੈਗੇ, ਆ ਸਾਰੀ ਕੌਮਾਂ ਨੂੰ ਰਿਪ੍ਰਜੈਂਟ ਕਰਦੇ, ਹਰੇਕ ਧਰਮ ਨੂੰ, ਹਰੇਕ ਪੰਜਾਬੀ ਦੀ, ਹਰੇਕ ਹਿੰਦੁਸਤਾਨੀ ਦੀ ਆਵਾਜ਼, ਜੋ ਖੂਨ ਗਿਰਾ ਧਰਤੀ ਪੇ ਵੋ ਖੂਨ ਦਾ ਹਿੰਦੁਸਤਾਨੀ, ਉਹ ਇੱਕ ਪੰਜਾਬੀ ਹੈ, ਇੱਕ ਹਿੰਦੁਸਤਾਨੀ ਹੈ, ਕਿਸੇ ਕਾਂਗਰਸੀ ਅਕਾਲੀ ਦਾ ਨਹੀਂ। ਉਹ ਛੋਟੀ ਸੋਚ 'ਚ ਬੱਜ ਕੇ ਨਹੀਂ ਇੱਥੇ ਖੜ੍ਹੇ ਹੋ ਕੇ ਮੈਂ ਕਿਹਾ ਸੀਗਾ, ਆਹ ਜਿਹੜੀ ਕੁਰਬਾਨੀ ਹੈ ਸਾਡੇ ਹਿੱਸੇ ਸਾਡੀ ਕਿਸਮਤ 'ਚ ਲਿਖ ਕੇ ਆਈ ਹੈ, ਕਿਉਂਕਿ ਕੁਰਬਾਨੀ ਦਾ ਜਜ਼ਬਾ ਪੰਜਾਬੀਆਂ ਦੇ DNA ਦੇ ਵਿੱਚ ਲਿਖਿਆ, ਕਿਵੇਂ ਮਿਟਾ ਦਿਓਗੇ? ਜ਼ਿਕਰਯੋਗ ਹੈ ਕਿ ਇਸ ਮੌਕੇ ਤੇ ਰਾਣਾ ਗੁਰਜੀਤ ਸਿੰਘ, ਚੌਧਰੀ ਸੰਤੋਖ ਸਿੰਘ, ਚੌਧਰੀ ਸੁਰਿੰਦਰ ਸਿੰਘ, ਵਿਧਾਇਕ ਸੁਸ਼ੀਲ ਰਿੰਕੂ, ਵਿਧਾਇਕ ਰਜਿੰਦਰ ਬੇਰੀ, ਵਿਧਾਇਕ ਜੂਨੀਅਰ ਬਾਵਾ ਹੈਨਰੀ, ਵਿਧਾਇਕ ਪ੍ਰਗਟ ਸਿੰਘ, ਸਾਬਕਾ ਵਿਧਾਇਕ ਅਮਰਜੀਤ ਸਿੰਘ ਸਮਰਾ ਸਮੇਤ ਹੋਰ ਕਾਂਗਰਸੀ ਨੇਤਾ ਵੀ ਮੌਜੂਦ ਸਨ। ਜਲੰਧਰ ਤੋਂ ਸੋਨੂ ਦੀ ਰਿਪੋਰਟ।